अज आप इस करके इकट्ठे हुए हैं कि जिहड़ियां परसों कैबिनेट ने दो MLAs दे बेटियां नूं जिहड़ी नौकरी दित्ती है, बदकिस्मती ये आ कि साढ़े को किन्नियां ही चाहे वह साडे देश की सेवा करके उन्हां दी जान चले गई, चाहे इहो जिहे होर अफेक्टेड बंदे हैगे आ, असीं उन्हां नूं नौकरियां देण दी बजाए असीं इहो जिहे पैरामीटर चुणे आ कि जिहड़े मेरा ख्याल है कि हुण तां मैनूं इह वी नहीं समझ आ रही कि पैरामीटर किस पैरामीटर ते तरस दे आधार ते नौकरी दित्ती जांदी है। और उस कैबिनेट दे विच पंज मंत्री, मैं उन्हां दा वी धन्नवाद करदा जिन्हां ने अपोज़ कीता, क्योंकि जिथे ग्राउंड रियलिटी दी गल है उत्थे सरकार दी परसैप्शन दी वी गल है, ते इहो जिहियां नौकरियां दे के मैं तां इस गल ते हैरान आ कि असीं की परसैप्शन क्रिएट करना चाहुंदे आ। अच्छा, मैं हमेशा एक गल ते कहिंदा हुंना कि कैप्टन अमरिंदर सिंह होणा दी कपैसिटी हैगी आ, एडमिनिस्ट्रेटिव एबिलिटी हैगी आ, पंज मिनिस्टर्स दे अपोज़ करन दे बावजूद भी इस गल ते सुहिरद रहना भी मैं तां इह दो MLAs नूं जिहड़ा आ वो अपने धड़े दे नाल रखणा। अच्छा, बेसिकली मैनूं तां ऐं लगदा इह हॉर्स ट्रेडिंग नहीं तां होर की है। अनफॉर्चुनेट कि असी एहो जी सोच, और मैं उहदे नाल नाल मीडिया नूं भी रिक्वेस्ट करूँगा, क्योंकि लड़ाई नवजोत सिंह सिद्धू दी ते कैप्टन अमरिंदर सिंह दी, ये लड़ाई इशूज़ दी लड़ाई हैगी आ। हौली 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 परसैप्शन की क्रिएट हो गई कि ये दो परसनैलिटीज़ जिहड़ियां लड़ रहीआं, परसनैलिटीज़ नहीं लड़ रहीआं, कोई धड़ा नहीं है कांग्रेस दे विच, क्योंकि तुसीं मैनूं पता क्वेश्चन ये करना भी वो धड़े हो गए जी, इदां हो गया जी, इदां हो गया, ये एक क्रिएशन है। मैं तां हमेशा एक लॉजिक की गल कीती है, हमेशा एक उन्हां चीज़ां की गल कीती है जिहड़ियां साडे समाज नाल जुड़ियां होईयां हुंदियां ते साडे समाज नूं उन्हां दी जरूरत हुंदी आ। क्योंकि बहुते पत्रकार कई बार मैनू यह भी कहिंदे आ, सवाल पुछदे आ भी हाँ भी ये लास्ट जदों 6 महीने 8 महीने रह जांदे आ, पर मैं तुहाडी जानकारी लई कई बार आपां रिफ्रैश करना हुंदा, मैं अज तों 1.5 साल पहला पौने 2 साल पहला 2019 दसंबर दे विच पहली चिट्ठी लिखी सी, लेकिन उदों पहला मैं हमेशा अंदर वड़ के, क्योंकि मैनू पता भी प्रोटोकॉल नूं फॉलो करना हुंदा, अंदर वड़ के जदों अंदर वड़ के नहीं सुनी गई तां फिर मैं ईवन के उहदी कॉपी जिहड़ी सी ਉਹ ਮਿਸਿਸ ਸੋਨੀਆ ਗਾਂਧੀ ਨੂੰ ਔਰ ਸਾਡੇ ਜਾਖੜ ਸਾਹਿਬ ਨੂੰ ਜਿਹੜੀ ਆ ਉਹ ਭੇਜੀ, ਔਰ ਉਹਦੇ ਤੋਂ ਬਾਅਦ ਵੀ ਬੇਸਿਕਲੀ ਬੁਲਾਇਆ ਵੀ ਗਿਆ, ਡਿਸਕਸ ਵੀ ਕੀਤਾ ਗਿਆ, ਲੇਕਿਨ ਪ੍ਰਣਾਲਾ ਉੱਥੇ ਦਾ ਉੱਥੇ ਹੀ। ਅਤੇ ਕਿਉਂਕਿ ਇਹ ਤਾਂ ਹੈ ਨਹੀਂਗਾ ਕਿ ਹਾਂ ਵੀ ਆਪਾਂ ਉਹ ਇਸ਼ੂ ਡਰੋਪ ਕਰ ਦਈਏ, ਔਰ ਆਹ ਜਿਹੜਾ ਕੱਲ੍ਹ ਹੋਇਆ ਜਾਂ ਪਰਸੋਂ ਹੋਇਆ ਇਹ ਤਾਂ ਅਸਲੀ ਗੱਲ ਹੈ ਵੀ ਉਹ ਜਿਹੜੇ ਪੰਜ ਮਿਨਿਸਟਰਸ ਹੈ ਉਹਨਾਂ ਦੇ ਅਪੋਜ਼ ਕਰਨ ਦੇ ਬਾਵਜੂਦ ਵੀ, ਔਰ ਸਾਡੇ PCC ਪ੍ਰਧਾਨ ਸਾਹਿਬ ਨੇ ਵੀ ਇਹਨੂੰ ਅਪੋਜ਼ ਕੀਤਾ, ਸਾਡੇ ਹੋਰ MLAs ਨੂੰ ਵੀ ਅਪੋਜ਼ ਕੀਤਾ। ਕੈਪਟਨ ਅਮਰਿੰਦਰ ਸਿੰਘ ਜੀ, ਆਪਾਂ ਕੀ ਪਰਸੈਪਸ਼ਨ ਕ੍ਰੀਏਟ ਕਰ ਰਹੇ ਹਾਂ? ਆਪਾਂ ਪਾਰਟੀ ਦੀ ਗੱਲ ਅਤੇ ਆਪਾਂ ਸਰਕਾਰ ਦੀ ਗੱਲ, ਕਿਉਂਕਿ ਸਰਕਾਰ ਦੇ ਵਿੱਚ ਫੇਅਰਨੈਸ ਜਿਹੜੀ ਆ, ਔਰ ਜਦੋਂ ਇਹਦਾ ਮਤਲਬ ਇਹ ਹੋਇਆ ਕਿ ਜਿੱਥੇ ਤੁਹਾਡੀ ਵਿਲ ਹੈ, ਜਿੱਥੇ ਤੁਹਾਡੀ ਵਿਲ ਹੈ ਉੱਥੇ ਭਾਵੇਂ ਪੰਜ ਮੰਤਰੀ ਵੀ ਅਪੋਜ਼ ਕਰਦੇ ਹੋਣ, ਤੁਸੀਂ ਕੰਮ ਕਰਨਾ ਜ਼ਰੂਰ ਆ। ਮੈਂ ਤਾਂ ਇਸ ਗੱਲ ਲਈ, ਕਿਉਂਕਿ ਮੈਨੂੰ ਪਤਾ ਕਿ ਇਸ ਇਨਸਾਨ ਦੀ ਕਪੈਸਿਟੀ ਹੈਗੀ ਆ, ਲੇਕਿਨ ਜਿਹੜੇ ਬਾਕੀ ਇਸ਼ੂਜ਼ ਹੈ ਆਪਾਂ ਉਹਦੇ 'ਤੇ ਕੀ ਕਰਦੇ ਹਾਂ? ਸੋ ਇਸ ਕਰਕੇ ਇਹਨੂੰ ਵਿਦਡਰਾਅ ਕੀਤਾ ਜਾਵੇ, ਔਰ ਕਿਉਂਕਿ ਇਹ ਤਰਸ ਵਾਲਾ ਆਧਾਰ ਬਿਲਕੁਲ ਹੈ ਨਹੀਂਗਾ, ਇਹ ਬਿਲਕੁਲ ਪਿਓਰਲੀ ਇੱਕ ਇਹੋ ਜਿਹੀ ਕ੍ਰੀਏਸ਼ਨ ਹੋ ਰਹੀ ਆ ਵੀ ਜਿਹਦੇ ਵਿੱਚ ਦੋ ਧੜਿਆਂ ਦੀ, ਮੈਂ ਬਾਰ ਬਾਰ ਤੁਹਾਨੂੰ ਵੀ ਇਹ ਬੇਨਤੀ ਕਰਦਾ, ਆਪਾਂ ਧੜਿਆਂ ਦੀ ਗੱਲ ਨਾ ਕਰੀਏ, ਆਪਣੇ ਬੱਚਿਆਂ ਨੇ ਵੀ ਇੱਥੇ ਰਹਿਣਾ, ਆਪਾਂ ਵੀ ਇੱਥੇ ਰਹਿਣਾ, ਆਪਾਂ ਇਸ ਸਮਾਜ ਦੇ ਵਿੱਚ ਰਹਿਣਾ, ਕਿਉਂਕਿ ਬਹੁਤ ਇੰਪੋਰਟੈਂਟ ਥੰਮ ਹੈ ਜਿਹੜਾ ਡੈਮੋਕ੍ਰੇਸੀ ਦਾ, ਚੌਥਾ ਥੰਮ, ਜਦੋਂ ਤਿੰਨੇ ਫੇਲ ਹੋ ਜਾਂਦੇ ਆ
ਅਤੇ ਉਦੋਂ ਚੌਥਾ ਜਿਹੜਾ ਆ ਉਹ ਕੰਮ ਆਉਂਦਾ, ਕਿਉਂਕਿ ਅੱਜ ਪੋਲੀਟੀਕਲ ਬੰਦੇ ਦੀ ਜਿਹੜੀ ਜਿਹੜੀ ਇਮੇਜ ਆ ਉਹ ਮੈਨੂੰ ਲੱਗਦਾ ਲੋਐਸਟ ਸਟੈਪ 'ਤੇ ਆ। ਉਹਦੇ ਬਾਵਜੂਦ ਵੀ ਅਸੀਂ ਇਹੋ ਜਿਹੀਆਂ ਗਲਤੀਆਂ ਕਰਕੇ ਇਹੋ ਜਿਹੀ ਪਰਸੈਪਸ਼ਨ ਹਜੇ ਦੁਆਬੇ ਦੇ ਵਿੱਚ ਤਾਂ ਕੰਪੈਰੇਟਿਵਲੀ ਘੱਟ ਆ, ਅਤੇ ਮਾਲਵੇ ਦੇ ਵਿੱਚ ਬਹੁਤੇ ਪਿੰਡਾਂ ਦੇ ਵਿੱਚ ਬੋਰਡ ਲੱਗ ਗਿਆ ਵੀ ਇੱਥੇ ਪੋਲੀਟੀਕਲ ਬੰਦਾ ਵੜਨਾ ਨਹੀਂ ਚਾਹੀਦਾ। ਅਤੇ ਫਿਰ ਅਸੀਂ ਇਹ ਕਿਓਸ ਵੱਲ ਨੂੰ ਕਿਉਂ ਤੁਰੇ ਜਾ ਰਹੇ ਹਾਂ, ਕਿਓਸ ਕਿਉਂ ਕ੍ਰੀਏਟ ਕਰ ਰਹੇ ਹਾਂ। ਸੋ ਇਸ ਕਰਕੇ ਮੇਰੀ ਤਾਂ ਇਹਨਾਂ ਨੂੰ ਬੇਨਤੀ ਆ, ਔਰ ਜਿਹੜੇ ਬਾਕੀ ਸਾਡੇ ਮਿਨਿਸਟਰਸ ਵੀ ਆ, ਕਿਉਂਕਿ ਜਿੱਥੇ ਐਕਚੁਅਲੀ ਮੇਰੀ ਪ੍ਰੋਬਲਮ ਹੀ ਉੱਥੇ ਆ ਕਿ ਆਪਾਂ ਡੈਮੋਕ੍ਰੇਸੀ ਦੇ ਵਿੱਚ ਡਿਸਕਸ ਕਰਨੋਂ ਹਟ ਗਏ, ਇੰਟਰਨਲ ਡੈਮੋਕ੍ਰੇਸੀ ਹਟ ਗਈ, ਜਿੱਥੇ ਸਾਡੇ ਇਸ਼ੂ ਬਹੁਤ ਚੰਗੇ ਇਸ਼ੂ ਵੀ ਸੀਗੇ। ਏ ਸੀ ਕੈਬਨਿਟ ਦੇ ਵਿੱਚ ਸਾਡੇ ਜੰਡਿਆਲੇ ਦਾ ਬਹੁਤ ਸਾਲਾਂ ਤੋਂ ਬੰਦ ਪਿਆ ਕੋਲਜ, ਗੁਰੂ ਗੋਬਿੰਦ ਸਿੰਘ ਕੋਲਜ, ਜਿਹੜਾ ਕਿਸੇ ਟਾਈਮ ਸਰਦਾਰ ਦਰਬਾਰਾ ਸਿੰਘ ਹੋਣੀ ਐਸਟੈਬਲਿਸ਼ ਕੀਤਾ ਸੀ, ਜਿਹੜੇ ਚੀਫ ਮਿਨਿਸਟਰ ਸੀ, ਉਹ ਵੀ ਰਿਵਾਈਵ ਹੋਇਆ। ਲੇਕਿਨ ਅੱਜ ਅਸਲੀ ਗੱਲ ਹੈ, ਮੈਂ ਆਪਣੇ ਹਲਕੇ ਲਈ ਜਿੱਥੇ ਧੰਨਵਾਦ ਕਰਨਾ ਸੀ, ਜਿੱਥੇ ਮੈਨੂੰ ਖੁਸ਼ੀ ਹੋਣੀ ਸੀ, ਉੱਥੇ ਪਰਸੈਪਸ਼ਨ ਕੀ ਕ੍ਰੀਏਟ ਹੋ ਗਈ, ਕਿਉਂਕਿ ਮੇਰੇ ਹਲਕੇ ਲਈ ਮੇਰਾ ਖਿਆਲ ਹੈ ਕਿ ਕੋਲਜ ਦਾ ਰੀਸਟੈਬਲਿਸ਼ ਹੋਣਾ, ਕਿਉਂਕਿ ਕੌਨਸਟੀਚੁਐਂਟ ਕੋਲਜ ਜਿਹੜਾ ਆ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ, ਉਹ ਕਿਉਂਕਿ ਕੱਲ੍ਹ ਪਰਸੋਂ ਵਾਲੀ ਕੈਬਨਿਟ 'ਚ ਹੋ ਗਿਆ, ਲੇਕਿਨ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਇਸ ਗੱਲ ਦਾ ਪਤਾ ਹੋਵੇ, ਜਿਹਦੇ ਲਈ ਮੈਂ ਮੇਰਾ ਖਿਆਲ ਹੈ ਪਿਛਲੇ ਕਾਫੀ ਸਾਲਾਂ ਤੋਂ ਮਿਹਨਤ ਕਰ ਰਿਹਾ ਸੀ ਵੀ ਯਾਰ, ਕਿਉਂਕਿ ਆਲੇ ਦੁਆਲੇ 20-25 ਕਿਲੋਮੀਟਰ 'ਚ ਸਾਡੇ ਬੱਚਿਆਂ ਲਈ ਕੋਈ ਕੋਲਜ ਨਹੀਂ ਹੈਗਾ। ਲੇਕਿਨ ਉਹ ਗੱਲ ਦੱਬੀ ਗਈ, ਦੱਬੀ ਇਸ ਕਰਕੇ ਗਈ ਕਿਉਂਕਿ ਆਪਾਂ ਦੋ ਵਿਧਾਇਕ ਜਿਹੜੇ ਮੈਨੂੰ ਨਹੀਂ, ਹੁਣ ਮੈਨੂੰ ਲੱਗਦਾ ਕੈਮਰੇ 'ਤੇ ਕਹਿਣ ਲਈ ਉਹ ਸ਼ਾਇਦ ਲਫ਼ਜ਼ ਵੀ ਨਹੀਂ ਹੈਗੇ ਵੀ ਹੁਣ ਅਸੀਂ ਕਿਹੜੇ ਪੈਰਾਮੀਟਰ ਨਾਲ ਕੀ ਕਹੀਏ, ਵੀ ਜਿਹੜਾ ਤਰਸ ਦਾ ਆਧਾਰ ਆ ਉਹ ਕਿੱਥੇ ਨਿਸ਼ਚਿਤ ਹੁੰਦਾ, ਕਿਉਂਕਿ ਇੰਨੇ ਗਰੀਬ ਲੋਕਾਂ ਨੂੰ ਆ। ਮੇਰੇ ਕੋਲ ਮੇਰਾ ਖਿਆਲ ਹੈ ਵਟਸਐਪ 'ਤੇ 2-3 ਚਿੱਠੀਆਂ ਆਈਆਂ, ਜਿਹੜਾ ਕਿਸੇ ਮਦਰ ਵੱਲੋਂ ਆ ਕਿ ਉਹਦੇ ਬੇਟੇ ਦੀ ਸ਼ਹਾਦਤ ਹੋ ਗਈ ਸੀ, ਔਰ ਇਹ ਜਿਹੜਾ ਸਾਡਾ ਡਿਪਾਰਟਮੈਂਟ ਹੈ ਉਹਨਾਂ ਨੇ ਕਹਿ ਤਾ ਵੀ ਨਹੀਂ, ਇਹਨੂੰ ਤਰਸ ਦੇ ਆਧਾਰ 'ਤੇ ਨੌਕਰੀ ਨਹੀਂ ਦਿੱਤੀ ਜਾ ਸਕਦੀ। ਜੇ ਮੈਨੂੰ ਲੱਗਦਾ ਕਿ ਉਹ ਸੈਕਰੀਫਾਈਸ ਕਰਨ ਵਾਲੇ ਪਰਿਵਾਰ, ਈਵਨ ਟੈਰੋਰਿਜ਼ਮ ਦੇ ਟਾਈਮ ਵੀ ਜਿੰਨੇ ਪੁਲਿਸ ਵਾਲਿਆਂ ਦੇ ਪਰਿਵਾਰ ਮਰੇ ਆ ਜਾਂ ਜਿੰਨੇ ਹੋਰ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਆ, ਆਪਾਂ ਉਹਨਾਂ ਲੋਕਾਂ ਨੂੰ ਕਿਉਂ ਭੁੱਲ ਜਾਂਦੇ ਹਾਂ? ਆਪਾਂ ਆ ਜਿਹੜਾ ਸਾਡਾ ਕਿਸਾਨੀ ਦਾ ਮੋਰਚਾ ਲੱਗਾ ਆ ਉਹਦੇ ਵਿੱਚ ਲਗਭਗ 450 ਜਿਹੜੇ ਆ ਨੌਜਵਾਨ ਬਜ਼ੁਰਗ ਕਿਸਾਨਾਂ ਨੇ ਸ਼ਹੀਦੀ ਪਾਈ ਆ, ਆਪਾਂ ਉਹਨਾਂ ਦੇ ਪਰਿਵਾਰਾਂ ਨੂੰ, ਕਿਉਂਕਿ ਜੇ 10,000 ਬੰਦਾ ਪੁਲਿਸ ਦੇ ਵਿੱਚ ਅਸੀਂ ਭਰਤੀ ਕਰਨ ਲੱਗੇ ਹਾਂ, ਆਪਾਂ ਕਿਉਂ ਨਹੀਂ ਸਪੈਸ਼ਲ ਕੋਟਾ ਉਹਦੇ ਕ੍ਰੀਏਟ ਕਰਕੇ ਉਹਨਾਂ ਕਿਸਾਨਾਂ ਦੇ ਪਰਿਵਾਰਾਂ ਨੂੰ ਆਪਾਂ ਸਪੋਰਟ ਕਰੀਏ? ਉਹ ਕਿਉਂ ਉੱਥੇ ਬੈਠੇ ਸੀਗੇ? ਕਿਉਂਕਿ ਜੇ ਦਿੱਲੀ ਵਾਲੀ ਸਰਕਾਰ ਨੇ, BJP ਸਰਕਾਰ ਨੇ ਉਹ 3 ਕਾਨੂੰਨ ਲਿਆ ਕੇ ਉਹਨਾਂ ਦੇ ਗਲ ਦੇ ਵਿੱਚ ਬੂਠਾ ਦਿੱਤਾ, ਕਮ ਸੇ ਕਮ ਆਪਾਂ ਤਾਂ ਕਿਤੇ ਰਾਹਤ ਦੇ ਦਈਏ। ਸੋ ਇਸ ਕਰਕੇ ਇਹ ਵਿਦਡਰਾਅ ਕਰੋ, ਇਹਦੇ ਰਿਪਰਕਸ਼ਨਸ ਬੜੇ ਸਰਕਾਰ ਲਈ ਵੀ ਮਾੜੇ ਹੋਣਗੇ ਔਰ ਕਾਂਗਰਸ ਪਾਰਟੀ ਲਈ ਵੀ ਬਹੁਤ ਮਾੜੇ ਹੋਣਗੇ। ਥੈਂਕ ਯੂ।